ਨਜਾਇਜ਼ ਬੱਜੀ ਨਾ ਰੁਪਈਏ 10 ਤੇ ਚੁੱਕ ਗਈ ਇੱਥੇ ਥੋੜਾ ਥੋੜਾ ਨਾ ਟਿੱਪਰ ਦੇਣਾ ਚਾਹੀਦਾ ਹੈ ਨਾ ਜਦੋਂ ਜਦੋਂ ਬੰਦ ਹੁੰਦਾ ਪਾਣੀ ਇੱਧਰ ਆਉਂਦਾ ਥੋੜੀ ਥੋੜੀ ਨਾ 2-2 3 ਦਿਨ ਜੇ ਨਾ ਕਰੋ ਵਿੱਚ ਲੱਗਣਾ ਆ ਜਿਹੜਾ ਥੋੜਾ ਥੋੜਾ ਕੁੱਟ ਕੇ ਬੋਰੀ ਚਲਾ ਥੋੜੀ ਢਾਲ ਪਰ ਵੀ ਲੱਗ ਗਈ ਹਾਂ ਪਿੱਛੇ ਵਿਆਹ ਨਾ ਪਾਇਆ ਹਾਂ ਬਸ ਬਸ ਹਾਂ ਬਸ